ਮੇਰੇ ਹਰਪ੍ਰੀਤ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਕਿ ਤੁਸੀਂ ਸਾਰੇ ਹੀ ਜਾਣਦੇ ਜੋ ਕੈਲਗਰੀ ਗ੍ਰੀਨਵੇ 'ਚ ਬਾਈ ਇਲੈਕਸ਼ਨ ਹੋ ਰਹੀ ਆ। ਲਗਭਗ 10 ਦਿਨਾਂ ਤੋਂ ਘੱਟ ਟਾਈਮ ਬਚਿਆ ਵਾ ਜਦੋਂ ਐਡਵਾਂਸ ਪੋਲਿੰਗ ਸ਼ੁਰੂ ਹੋਣੀ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਸਾਰੇ ਹੀ ਕੈਂਡੀਡੇਟਸ ਨਾਲ ਰੂਬਰੂ ਕਰਵਾਈਏ। ਅੱਜ ਸਾਡੇ ਨਾਲ ਜੁੜ ਚੁੱਕੇ ਨੇ ਕੈਲਗਰੀ ਗ੍ਰੀਨਵੇ ਤੋਂ ਐਨਡੀਪੀ ਦੇ ਕੈਂਡੀਡੇਟ ਰੂਪ ਰਾਏ ਜੀ। ਰੂਪ ਰਾਏ ਜੀ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਡਾ ਸਾਡੇ ਸ਼ੋਅ ਵਿੱਚ ਸਵਾਗਤ ਹੈ। Thank you, Harpreet, and Sat Sri Akal to everyone who's listening. ਰੂਪ ਰਾਏ ਜੀ, ਬਿਫੋਰ ਆਪਾਂ ਗੱਲਬਾਤ ਸ਼ੁਰੂ ਕਰੀਏ, ਮੈਂ ਚਾਹੂੰਗਾ ਕਿ ਤੁਸੀਂ ਆਪਣੇ ਬਾਰੇ ਇੱਕ ਬਰੀਫ ਇੰਟਰੋਡਕਸ਼ਨ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ। ਰੂਪ ਰਾਏ ਕੌਣ ਆ, ਕਦੋਂ ਕੈਨੇਡਾ ਆਈ ਸੀ, ਐਜੂਕੇਸ਼ਨ ਔਰ ਐਨੀਥਿੰਗ ਐਲਸ ਤੁਸੀਂ ਸ਼ੇਅਰ ਕਰਨਾ ਚਾਹੋ। ਜੀ, ਮੇਰਾ ਨਾਮ ਜਿਵੇਂ ਤੁਸੀਂ ਦੱਸਿਆ ਰੂਪ ਰਾਏ ਹੈ ਤੇ ਮੈਂ ਇੱਥੋਂ ਕੈਲਗਰੀ ਤੋਂ ਹੀ ਹਾਂ ਤੇ I got educated here in Calgary, University of Calgary ਤੋਂ education ਕੀਤੀ ਹੈ and I am a daughter of middle class family, immigrant parents ਜਿਨ੍ਹਾਂ ਨੇ ਇੱਥੇ ਆ ਕੇ ਬਹੁਤ ਮਿਹਨਤ ਕਰਕੇ ਸਾਨੂੰ ਪਾੜਿਆ। ਮੰਮੀ 2 ਜੌਬਸ ਕਰਦੇ ਸੀ, ਮੈਕਡੋਨਲਡ, ਵਾਲਮਾਰਟ। ਡੈਡ ਨੇ ਵੀ 16 ਘੰਟੇ ਕੰਮ ਕਰਕੇ ਜਿਵੇਂ ਲਿਕਰ ਸਟੋਰਸ ਤੇ ਡਿਲੀਵਰੀ ਲਾ ਕੇ ਕੰਮ ਕੀਤਾ, ਕਾਫੀ ਮਿਹਨਤ ਕੀਤੀ ਹੈ। ਮਿਹਨਤ ਕਰਕੇ ਆਪਣੇ ਆਪ ਨੂੰ ਇੱਥੇ ਉਹਨਾਂ ਨੇ ਬਿਜ਼ਨਸ ਆਪਣੇ ਐਸਟੈਬਲਿਸ਼ ਕੀਤੇ ਹੈ, ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ। ਸੋ ਦੇਖਿਆ ਸੀ ਉਹ ਸਟਰਗਲ ਇਮੀਗ੍ਰੈਂਟ ਲਾਈਫ ਦੀ। ਤੇ ਨਾਲ ਹੀ ਮੈਂ ਇੱਥੇ ਯੂਨੀਵਰਸਿਟੀ ਆਫ ਕੈਲਗਰੀ ਤੋਂ ਗ੍ਰੈਜੂਏਟਡ ਹਾਂ ਤੇ ਉਸ ਤੋਂ ਬਾਅਦ ਮੈਂ ਮੀਡੀਆ ਵਿੱਚ ਵੀ ਕੰਮ ਕੀਤਾ, ਰੇਡੀਓ ਰੈਡ FM ਜੋ ਕਿ ਕੈਲਗਰੀ ਦੇ ਵਿੱਚ ਉੱਥੇ producer as a host ਕੰਮ ਕੀਤਾ। And after that, I worked with Calgary McCall as well as the Minister of Human Services, Irfan Sabir. I worked with him in his office as a constituency manager. So, community de naal, because of the radio and because of the constituency office, community de naal ਵਿੱਚ ਵਿਚਰਨ ਦਾ ਬਹੁਤ ਮੌਕਾ ਮਿਲਿਆ, ਕਮਿਊਨਿਟੀ ਦੇ ਇਸ਼ੂਜ਼ ਨੂੰ ਨੇੜੇ ਤੋਂ ਜਾਣਨ ਦਾ ਮੌਕਾ ਮਿਲਿਆ ਤੇ ਉਹੀ ਮੈਂ ਉਸੇ opportunity ਨੂੰ ਅੱਗੇ ਲੈ ਕੇ ਜਾਣਾ ਚਾਹੁੰਦੀ ਹਾਂ as an MLA. I want to continue the same work that I've been doing for the last 1 year in the community already. Education ਤੁਸੀਂ ਕਿਹੜੇ ਸਬਜੈਕਟ ਦੀ ਪੜ੍ਹਾਈ ਕੀਤੀ? I had a Bachelor of Science. I did chemistry and psychology, which is a strange combination, and it did come in handy for me quite a bit because ਜਦੋਂ ਤੁਸੀਂ ਸਾਇੰਸ ਦੀ ਐਜੂਕੇਸ਼ਨ ਕਰਦੇ ਹੋ ਤਾਂ ਸਾਇੰਸ ਵਿੱਚ ਤੁਸੀਂ ਲਰਨ ਕਰਦੇ ਹੋ ਕਿ ਰਿਸਰਚ ਕਿਵੇਂ ਕਰਨੀ ਹੈ। ਤੁਸੀਂ ਉਹਦੇ ਵਿੱਚ ਲਰਨ ਕਰਦੇ ਹੋ ਕਿ ਕੋਈ ਰਿਸਰਚ ਕਰਕੇ ਐਨਾਲਿਸਿਸ ਕਿਵੇਂ ਕਰਨਾ। So that kind of transfers into what I'm doing now, trying to get data from people ਕਿ ਲੋਕੀ ਕੀ ਕਹਿੰਦੇ ਆ, ਉਹਨਾਂ ਦੇ concern ਕੀ ਹੈ, and then you have to figure out an out of box solution for them. So it kind of correlates that to what I'm doing right now. Okay. Bachelor of Science in Chemistry ਤੋਂ politics ਦਾ ਸਫ਼ਰ, ਇਹ ਤੁਸੀਂ ਕਿੱਦਾਂ ਫੀਲਡ ਚੇਂਜ ਕੀਤੇ? Well, media ਦਾ public speaking ਦਾ ਮੈਨੂੰ ਹਮੇਸ਼ਾ ਸ਼ੌਕ ਸੀ। So that was a hobby of mine. ਜਦੋਂ ਮੈਂ ਪਹਿਲਾ ਕੰਮ ਜਦੋਂ ਕਰਦੀ ਸੀਗੀ in the very beginning after my degree, I went into a publishing house. I really enjoyed that work. So I wanted to work in the media from the get-go. And as I continued working there, and I worked with radio as well, I got really interested in politics. So ਘਰੋਂ ਵੀ ਸ਼ੌਕ ਤਾਂ ਸੀ ਮੇਰੇ ਦਾਦਾ ਜੀ ਸ਼ੁਰੂ ਤੋਂ ਸਾਨੂੰ ਅਖਬਾਰ ਪੜ੍ਹ ਕੇ ਅਸੀਂ ਦਾਦਾ ਜੀ ਨੂੰ ਸੁਣਾਉਣਾ ਤੇ ਫਿਰ ਉਹਨਾਂ ਅਖਬਾਰ ਵਿੱਚ ਜਿਹੜੀਆਂ ਖਬਰਾਂ ਹੁੰਦੀਆਂ ਸੀ ਉਹਨਾਂ ਨੂੰ ਕੱਟ ਕੇ ਅਸੀਂ ਸਕ੍ਰੈਪ ਬੁੱਕ ਚਲਾਉਣਾ ਤੇ ਫਿਰ ਉਹਦਾ ਫੋਲੋ ਅਪ ਕਰਨਾ ਕਿ ਅਗਲੀ ਵਾਰ ਅਖਬਾਰ 'ਚ ਉਸੇ ਖਬਰ ਦੀ ਜੇ ਫੋਲੋ ਅਪ ਆ ਰਹੀ ਹੈ ਉਹਨੂੰ ਕੱਟ ਕੇ ਫਿਰ ਸਕ੍ਰੈਪ ਬੁੱਕ ਦੇ ਵਿੱਚ ਲਾਉਣਾ। ਸੋ ਜਿਹੜਾ ਸ਼ੌਕ ਸੀ ਉਹ ਸ਼ੁਰੂ ਤੋਂ ਸੀਗਾ ਕਿ ਪੋਲਿਟਿਕਸ ਕਿਵੇਂ ਹੁੰਦੀ ਹੈ, ਪੋਲਿਟਿਕਸ ਦੇ ਵਿੱਚ ਕੀ ਡਿਸੀਜਨ ਲਏ ਜਾਂਦੇ ਆ ਡਿਫਰੈਂਟ ਪੋਲੀਟੀਕਲ ਲੈਵਲਸ ਤੇ। So I was always interested in it. I was always interested in media. So it just kind of came together for me when I started working at Red FM and the community work that was happening here, trying to get involved in the community work as well. So it all came together for me, plus my personal life experiences. My daughter, meri choti bachchi, 4.5 saal di hai. Then my husband, he was diagnosed with cancer a few years ago. So jada public healthcare system asi us time te America ch rehndi si. America de vich we saw that despite the fact that he had a really good job, family insurance wallo sanu saal de si about $10,000 we were paying out of pocket for his treatment. But in Canada, that's not the case. You get the same treatment, but for free. So for that, seeing the contrasting healthcare systems as well, it really impacted me personally as well. So for me, it's really important to fight for good education, good healthcare. That is the backbone of Canadian system of Alberta. ਤੇ ਉਹਦੇ ਵਿੱਚ ਹੁਣ ਮੇਰੇ NDP ਪਾਰਟੀ ਹੈ ਜਿਹੜੀ ਉਹਦਾ ਇਹ ਮੇਨ ਫੋਕਸ ਹੈਗਾ ਕਿ ਗੁੱਡ ਐਜੂਕੇਸ਼ਨ ਤੇ ਗੁੱਡ ਹੈਲਥ ਕੇਅਰ ਸਿਸਟਮ ਇਹਨਾਂ ਨੂੰ ਮੇਨਟੇਨ ਰੱਖਣਾ ਬਹੁਤ ਜ਼ਰੂਰੀ ਹੈ ਤੇ that was really important for me and that's why I decided to jump on board. Okay.
ਜਦੋਂ ਪੋਲੀਟੀਕਲ ਪਾਰਟੀ ਚੂਜ਼ ਕਰਨ ਦੀ ਗੱਲ ਕਰੀਏ, ਖਾਸ ਕਰਕੇ ਅਲਬਰਟਾ ਵਿੱਚ ਆਮ ਤੌਰ ਤੇ ਪੰਜਾਬੀ ਕੈਂਡੀਡੇਟ ਕੰਜ਼ਰਵੇਟਿਵ ਪਾਰਟੀ ਚੂਜ਼ ਕਰਨਾ ਪਸੰਦ ਕਰਦੇ ਨੇ, ਜਿੱਦਾਂ ਕਿ ਪੀਸੀਆਰ ਵਾਈਲਡ ਰੋਜ਼। ਕੀ ਕਾਰਨ ਸੀ ਕਿ ਰੂਪ ਰਾਏ ਨੇ ਐਨਡੀਪੀ ਚੂਜ਼ ਕੀਤੀ? ਸੀ ਜਦੋਂ ਪਿਛਲੇ 44 ਸਾਲ ਇੱਕ ਪਾਰਟੀ ਦਾ ਰੂਲ ਰਿਹਾ, ਕੰਜ਼ਰਵੇਟਿਵ ਪਾਰਟੀ ਦਾ ਰੂਲ ਰਿਹਾ, 44 ਸਾਲ ਦੇ ਵਿੱਚ ਉਹਨਾਂ ਨੇ ਨਾ ਤਾਂ ਕੋਈ ਪੈਸਾ ਜੋੜਿਆ ਤੇ ਨਾ ਹੀ ਇਕਨੋਮੀ ਡਾਈਵਰਸਿਫਾਈ ਕੀਤੀ, ਤੇ ਅੱਜ ਜਦੋਂ ਆਇਲ ਦਾ ਪ੍ਰਾਈਸ ਇੰਨਾ ਨੀਚੇ ਡਿੱਗਿਆ, ਵੀ ਆਰ ਸਫਰਿੰਗ। ਠੀਕ ਹੈ, ਸੋ ਵਨ ਥਿੰਗ ਇਜ਼ that we keep on talking about it. The other thing is ਕਿ ਉਹ ਜਿਹੜਾ ਜਦੋਂ ਇਕਨੋਮੀ ਡਿੱਗੀ ਹੈ, ਜਿਹੜਾ ਅੱਜ ਦੇ ਹਾਲਾਤ ਨੇ, ਉਹ ਤੋਂ ਤੁਸੀਂ ਕਿਵੇਂ ਰਿਐਕਟ ਕਰਦੇ ਹੋ, ਕੀ ਰਿਸਪੌਂਸ ਦਿੰਦੇ ਹੋ ਉਹਨੂੰ। ਸੋ ਜਿਹੜਾ ਰਿਸਪੌਂਸ ਹੈ, that is really important for me. ਤੇ ਰਾਈਟ ਨਾਓ ਸਾਰੀ ਪਾਰਟੀਆਂ ਦੇ ਜੇ ਤੁਸੀਂ ਪਲੇਟਫਾਰਮ ਦੇਖੋਗੇ, ਉਹਨਾਂ ਸਾਰੀਆਂ ਪਾਰਟੀਆਂ ਚੋਂ ਐਨਡੀਪੀ ਪਾਰਟੀ ਕੋਲੇ ਸਭ ਤੋਂ ਚੰਗਾ ਪਲੇਟਫਾਰਮ ਹੈ। ਐਗਜ਼ਾਮਪਲ ਅੱਜ ਮੈਂ ਰੇਡੀਓ ਤੇ ਵੀ ਗਈ ਸੀ, ਉੱਥੇ ਮੈਂ ਸ਼ੇਅਰ ਕੀਤੀ ਸੀ, ਜਦੋਂ ਘਰ ਦੇ ਵਿੱਚ ਇੱਕ ਬੰਦਾ ਕਮਾਈ ਕਰ ਰਿਹਾ, ਉਹ ਬੰਦੇ ਦੀ ਇਨਕਮ ਚਲੀ ਜਾਂਦੀ ਹੈ ਐਜ਼ ਅ, ਤੇ ਉਸੇ ਘਰ ਦੇ ਵਿੱਚ ਇੱਕ ਬੱਚਾ ਹੈ ਜੋ ਐਜੂਕੇਸ਼ਨ ਲੈ ਰਿਹਾ, ਉਸੇ ਘਰ ਦੇ ਵਿੱਚ ਇੱਕ ਬਜ਼ੁਰਗ ਹੈ ਜੋ ਹਸਪੀਟਲ ਦੇ ਵਿੱਚ ਉਹਨੂੰ ਜਾਣਾ ਪੈਂਦਾ, ਬਿਮਾਰ ਹੈ। ਸੋ ਬੰਦੇ ਦੀ ਇਨਕਮ ਚਲੀ ਗਈ ਹੈ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹ ਬੱਚੇ ਨੂੰ ਕਹੋਗੇ ਤੇ ਬੱਚੇ ਤੂੰ ਘਰੇ ਬਹਿ ਜਾ, ਤੇਰੀ ਐਜੂਕੇਸ਼ਨ ਬੰਦ ਹੋ ਗਈ, ਸਾਡੇ ਕੋਲ ਪੈਸਾ ਹੈ ਨਹੀਂ। ਜਾਂ ਬਜ਼ੁਰਗ ਨੂੰ ਕਹੋਗੇ ਤੁਸੀਂ ਹਸਪੀਟਲ ਨਹੀਂ, ਤੁਸੀਂ ਹਸਪੀਟਲ ਨਹੀਂ ਜਾ ਸਕਦੇ, ਤੁਸੀਂ ਬਿਮਾਰ ਹੋ, ਤੁਸੀਂ ਘਰੇ ਬਹਿ ਜਾਓ, ਬਿਮਾਰ ਹੀ ਰਹੋ ਤੁਸੀਂ। ਐ ਨਹੀਂ ਹੁੰਦਾ। ਸਿਆਣੀਆਂ ਫੈਮਲੀਆਂ ਉਹ ਹੁੰਦੀਆਂ ਕਿ ਜਦੋਂ ਇਨਕਮ ਚਲੀ ਗਈ ਤਾਂ ਉਹ ਬੰਦਾ ਜਾ ਕੇ 2 ਜੌਬਸ ਕਰਦਾ, ਮਿਨੀਮਮ ਵੇਜ ਦੀ ਜੌਬ ਮਿਲਦੀ ਹੈ, ਠੀਕ ਹੈ, ਉਹ ਕਰੋ। ਜਾਂ ਤੁਸੀਂ ਘਰ ਦੇ ਵਿੱਚ ਕੋਈ ਹੋਰ ਮੈਂਬਰ ਹੈ, ਉਹ ਜੌਬ ਤੇ ਕਰਨ ਆਏ ਜੇ। ਸੋ ਇਨਕਮ ਦਾ ਜਿਹੜਾ ਸਾਧਨ ਹੈ ਉਹਨੂੰ ਚੇਂਜ ਕੀਤਾ ਜਾ ਸਕਦਾ ਹੈ, ਜਾਂ ਕੋਈ ਹੋਰ ਜੌਬ ਜੇ ਸੇਮ ਲੈਵਲ ਤੇ ਜੌਬ ਮਿਲ ਰਹੀ ਹੈ ਉਹ ਜੌਬ ਲਿਓ। ਸੋ ਇਨਕਮ ਦਾ ਜਿਹੜਾ ਸਾਧਨ ਹੈ ਉਹਨੂੰ ਬਦਲੋ। ਇਹ ਨਹੀਂ ਕਿ ਜਿਹੜੀ ਬੱਚਾ ਵਿਚਾਰਾ ਪੜ੍ਹ ਰਿਹਾ, ਐਜੂਕੇਸ਼ਨ ਲੈ ਰਿਹਾ, ਬਹੁਤ ਜ਼ਰੂਰੀ ਹੈ, ਉਹ ਇਨਵੈਸਟਮੈਂਟ ਹੈ ਸਾਡੇ ਲਈ, ਕਿ ਉਹਦੀ ਐਜੂਕੇਸ਼ਨ ਚੋਂ ਫੰਡ ਕੱਢ ਲਓ। ਜਾਂ ਬਜ਼ੁਰਗ ਹੈ ਜੋ ਹਸਪੀਟਲ ਜਿਹਨੂੰ ਹੈਲਥ ਕੇਅਰ ਦੀ ਲੋੜ ਹੈ, ਤੁਸੀਂ ਹੈਲਥ ਕੇਅਰ ਚੋਂ ਪੈਸੇ ਕੱਢ ਲਓ। ਉਹ ਨਹੀਂ ਹੋਣਾ ਚਾਹੀਦਾ। ਸੋ ਅੱਜ ਦੀਆਂ ਜਿਹੜੀਆਂ ਵਾਈਲਡ ਰੋਜ਼ ਹੈ, ਕੰਜ਼ਰਵੇਟਿਵ ਪਾਰਟੀਜ਼ ਹੈ, ਦੇ ਆਰ ਸੇਇੰਗ ਵੀ ਆਰ ਕਟਿੰਗ ਹੈਲਥ ਕੇਅਰ ਐਂਡ ਐਜੂਕੇਸ਼ਨ ਟੂ ਬੈਲੈਂਸ ਅ ਬਜਟ। ਪਰ ਜਿਹੜਾ ਬਜਟ ਦੇ ਵਿੱਚ ਡੈਫਿਸਿਟ ਆਇਆ, ਉਹ ਗਲਤੀ ਕਿਹਦੀ ਸੀ? ਉਹ ਕੰਜ਼ਰਵੇਟਿਵ ਪਾਰਟੀ ਦੀ ਗਲਤੀ ਸੀ। ਉਹ ਇਹਨਾਂ ਨੇ ਆਪ ਗਲਤੀਆਂ ਕਰਕੇ ਆਪਾਂ ਇਸ ਪੋਜੀਸ਼ਨ ਤੇ ਪਹੁੰਚੇ ਆ। ਪਰ ਇਹਦੇ ਵਿੱਚ ਸਾਡੇ ਬੱਚਿਆਂ ਦੀ ਗਲਤੀ ਨਹੀਂ ਹੈ, ਸਾਡੇ ਬਜ਼ੁਰਗਾਂ ਦੀ ਗਲਤੀ ਨਹੀਂ ਹੈ, ਸਾਡੇ ਜਿਹੜੇ ਲੋਕ ਸਿੱਖ ਹੈ ਉਹਨਾਂ ਦੀ ਵੀ ਗਲਤੀ ਨਹੀਂ ਹੈ, ਰਾਈਟ? So ਮੇਰੇ ਲਈ ਇਹ really important ਹੈ, especially given that I have a small child ਜਿਹੜੀ public education ਵਿੱਚ ਜਾ ਕੇ ਅੱਗੇ ਪੜੂਗੀ, ਤੇ I have a husband who's going through cancer. So ਮੇਰੇ ਲਈ public education, public health care ਬਹੁਤ important ਹੈ। ਤੇ ਨਾਲ ਹੀ ਮੇਰੇ ਲਈ ਇਹ ਵੀ important ਹੈ ਕਿ ਸਾਡਾ ਜਿਹੜਾ oil and gas industry ਇਹਨੂੰ ਆਪਾਂ strong ਕਰੀਏ, ਆਪਣੀ ਜਿਹੜੀ diversify ਕਰੀਏ economy ਨੂੰ। because ਮੇਰੇ husband, ਅਸੀਂ ਪਿਛਲੇ ਜਿੰਨੇ ਵੀ ਸਾਲ, how many years have I been married? 7 years now, 8 years. We've been surviving on oil and gas money because my husband is a geophysicist and he just got laid off 3 weeks ago. But this is not fair. The families have to go through this over and over again, this boom and bust cycle. There should be other industries here. There should be, economy needs to be diversified. Our oil and gas industry needs to be more stabilized, and I need to work on these things, and I want to work on these things. Okay. And that's the reason why Calgary riding ਚੁਣਨ ਦੇ ਕੀ ਕਾਰਨ ਸੀ? Is Pelata, of course, I've been working in this community for the last few years now. Calgary McCall riding a jury bilkul adjacent to Calgary Greenway, so the demographic is very similar. So a lot of people here in this riding, I've been working with them already through that medium. So I do understand the concerns of the community here. I'm a local representative as the community needed, and I can understand their concerns. I can speak the language. ਗੱਲ ਕਰ ਸਕਦੀ ਉਹਨਾਂ ਨਾਲ, ਤੇ ਕਮਿਊਨੀਕੇਸ਼ਨ ਦਾ ਸਾਨੂੰ ਕੋਈ ਖਾਸ ਪ੍ਰੋਬਲਮ ਨਹੀਂ ਹੈ। And then I understand where they're coming from, because maybe we family, like I said, I'm a product of an immigrant middle class family, and there's a lot of families here that are immigrant middle class families, ਚਾਹੇ ਤੁਸੀਂ ਇੰਡੀਆ ਤੋਂ ਆਏ ਹੋ, ਚਾਹੇ ਤੁਸੀਂ ਪਾਕਿਸਤਾਨ ਤੋਂ ਆਏ ਹੋ, ਚਾਹੇ ਤੁਸੀਂ ਫਿਲੀਪੀਨਸ ਤੋਂ ਆਏ ਹੋ। There's a lot of families that make up that demographic here, and that's the reason why I chose Calgary Greenway to represent it, because I can be that local representative who understands the needs and concerns of the constituents here. Roop ji, minimum wage Calgary NDP ਪਾਰਟੀ ਦਾ ਇੱਕ ਮੁੱਖ ਹਿੱਸਾ ਵਾ। ਜਦੋਂ ਵੀ ਮੈਨੂੰ NDP ਦੇ ਕਿਸੇ ਵੀ ਲੀਡਰ ਦੀ ਇੰਟਰਵਿਊ ਕਰਨ ਦਾ ਮੌਕਾ ਮਿਲਦਾ ਹੈ, ਮੈਂ ਜ਼ਰੂਰ ਮਿਨੀਮਮ ਵੇਜ ਦਾ ਕੁਐਸਚਨ ਪੁੱਛਦਾ ਵਾਂ, ਖਾਸ ਕਰਕੇ ਸਮਾਲ ਬਿਜ਼ਨਸ ਓਨਰ ਹੋਣ ਦੇ ਕਾਰਨ। ਜੇ ਸਮਾਲ ਬਿਜ਼ਨਸ ਓਨਰ ਹੋਣ ਦੇ ਕਾਰਨ ਤੇ ਮੇਰੇ ਕਾਫੀ ਫਰੈਂਡ ਸਮਾਲ ਬਿਜ਼ਨਸ ਓਨ ਕਰਦੇ ਆ, ਅਸੀਂ ਕਾਫੀ ਕੰਸਰਨ ਆ ਮਿਨੀਮਮ ਵੇਜ ਵਧਾਉਣ ਵਾਸਤੇ। ਇੱਕ ਚੀਜ਼ ਮੈਂ ਤੁਹਾਨੂੰ ਨਾਲ ਹੀ ਇਹਦੇ ਐਡ ਕਰਨਾ ਚਾਹੂੰਗਾ, 2009 ਦੇ ਜੇ ਰਿਸੈਸ਼ਨ ਦੀ ਗੱਲ ਕਰੀਏ ਤੇ ਆਈ ਥਿੰਕ ਤੁਸੀਂ ਮੇਰੇ ਨਾਲ ਐਗਰੀ ਹੋਗੇ ਕਿ 2009 ਦੇ ਰਿਸੈਸ਼ਨ ਵਿੱਚ ਕੈਨੇਡਾ ਨੂੰ ਰਿਸੈਸ਼ਨ ਚੋਂ ਕੱਢਣ ਵਾਲਾ ਸਮਾਲ ਬਿਜ਼ਨਸ ਸੀ। ਫਿਰ ਕੀ ਕਾਰਨ ਹੈ ਕਿ ਤੁਸੀਂ ਅਜੇ ਵੀ ਮਿਨੀਮਮ ਵੇਜ ਨੂੰ, ਜਾਂ NDP ਪਾਰਟੀ ਅਜੇ ਵੀ ਮਿਨੀਮਮ ਵੇਜ ਨੂੰ ਵਧਾਉਣਾ ਚਾਹੁੰਦੀ ਹੈ?
जी ਜਿਹੜੀ economics है, economics is not just as simplistic as कि ਉਹਨਾਂ ਦੀ minimum wage ਵੱਧ ਗਈ ਤੇ small business ਨੇ hit ਹੋ ਜਾਣਾ. My father is also a small business owner. I grew up in a family that depended on small business, so I do understand how small businesses function, small businesses operate. But at the same time, ਤੁਸੀਂ ਦੇਖੋ ਅਮਰੀਕਾ ਦੇ ਵਿੱਚ ਕਿਤੇ ਵੀ ਜਿੱਥੇ minimum wage ਵਧੀ ਹੈ ਉੱਥੇ ਪ੍ਰੋਫਿਟੇਬਿਲਿਟੀ ਵੀ ਵਧੀ ਹੈ ਤੇ ਬਿਜ਼ਨੈਸਸ ਜਿਹੜਾ ਡਰ ਬੈਠਿਆ ਸੀ ਕਿ ਬਿਜ਼ਨਸ ਬੰਦ ਹੋ ਜਾਣੇ ਕੋਈ ਬਿਜ਼ਨਸ ਬੰਦ ਨਹੀਂ ਹੋਇਆ ਤੇ ਨਾਲ ਹੀ ਮੈਂ ਇੱਥੇ ਇਹ ਵੀ ਕਹਿ ਦਾਂ ਕਿ ਐਨਡੀਪੀ ਨੇ ਕਿਹਾ ਹੈ ਕਿ ਅਸੀਂ $15 ਤੱਕ ਲੈ ਕੇ ਜਾਵਾਂਗੇ ਮਿਨੀਮਮ ਵੇਜ ਬਟ ਉਹ ਇਮੀਡੀਏਟਲੀ ਲੈ ਕੇ ਨਹੀਂ ਗਏ ਹਜੇ ਹੌਲੀ ਹੌਲੀ ਦੇਖ ਰਹੇ ਡਿਪੈਂਡਿੰਗ ਔਨ ਹਾਊ ਦੀ ਇਕਨੋਮੀ ਇਜ਼ ਵਰਕਿੰਗ ਹੌਲੀ ਹੌਲੀ ਵਧੇਗਾ ਸੋ ਹੁੰਦਾ ਕੀ ਹੈ ਕਿ ਜਦੋਂ ਮਿਨੀਮਮ ਵੇਜ ਵਧਦੀ ਹੈ ਉਦੋਂ ਜਿਹੜੇ EMPLOYEES ਜਿਹੜੇ ਘੱਟ ਕਮਾਈ ਕਰਨ ਵਾਲੇ EMPLOYEES ਹੈ ਮਿਨੀਮਮ ਵੇਜ ਵਾਲੇ EMPLOYEES ਹੈ ਉਹਨਾਂ ਨੂੰ ਜਦੋਂ ਉਹਨਾਂ ਨੂੰ ਇਨਕਮ ਥੋੜੀ ਵੱਧਦੀ ਹੈ they start spending money into the economy that money comes back into the economy that money comes back to the business owners who are running those businesses and at the same time it's not fair ਕਿ ਸਾਡੀ ਲਿਵਿੰਗ ਵੇਜ ਇਸ ਵੇਲੇ $18-19 ਜਿੰਨੇ ਵੀ depending on the province ਹੋਵੇ but ਤੁਸੀਂ ਜਿਹੜੇ ਲੋਕਾਂ ਨੂੰ ਪੇ ਕਰ ਰਹੇ ਹੋ $11 ਉਹਨਾਂ ਦੇ ਵੀ ਬੱਚੇ ਹੈ ਉਹਨਾਂ ਨੇ ਆਪਣੇ ਬੱਚੇ ਵੀ ਪਾਲਣੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਖਾਣਾ ਵੀ ਖਿਲਾਉਣਾ ਹੈ ਉਹਨਾਂ ਨੇ ਆਪਣੇ ਬੱਚਿਆਂ ਨੂੰ ਅੰਡਰ ਦ ਰੂਫ ਵੀ ਰੱਖਣਾ ਹੈ ਰਾਈਟ ਜੇ ਉਹਨਾਂ ਨੂੰ ਤੁਸੀਂ basic ਉਹਨਾਂ ਦੀਆਂ needs ਨਹੀਂ meet ਕਰੋਗੇ of course they will be dependent on social systems and at the same time we don't want that either right so what we need to do is we need to be providing these people at least basic necessities in life that's a social justice that's social justice but does it impact small business in the long run? It actually benefits the small business. If you look at the economics of it, if you read into it, I've spoken to my father multiple times. I've spoken to a lot of people who have been economists multiples of time. And then, of course, there is evidence, plenty of evidence in the US where the minimum wage has been raised much higher than what it is in Alberta right now. And there is evidence that the economies have flourished and small businesses have not taken a hit. So it's a myth. It's truly a myth. Pehla mera dar har ek nu lagda hai, but that's not a reality. It's a myth. ਇੱਕ ਕੀ ਤੁਹਾਨੂੰ ਲੱਗਦਾ ਹੈ ਕਿ ਮਿਨੀਮਮ ਵੇਜ ਵਧਾਉਣ ਨਾਲ ਇਨਫਲੇਸ਼ਨ ਵੀ ਵਧੂਗੀ ਕਿਉਂਕਿ ਸਮਾਲ ਬਿਜ਼ਨਸ ਜਿਹੜਾ ਹੁਣ ਲੇਬਰ ਨੂੰ $11-12 ਦਿੰਦਾ ਹੈ ਜਦੋਂ ਉਹ $15-16 ਦੇਣੇ ਪਏ ਤਾਂ ਆਪਣੇ ਪ੍ਰੋਡਕਟ ਦੀ ਕੀਮਤ ਵਧਾਊਗਾ ਤੇ ਜਿਹੜੀ ਸਪੈਂਡਿੰਗ ਦੀ ਤੁਸੀਂ ਗੱਲ ਕਰ ਰਹੇ ਹੋ ਜੇ ਕੋਈ $15 ਕਮਾਉਣ ਵਾਲਾ ਸਪੈਂਡ ਜ਼ਿਆਦਾ ਕਰ ਰਿਹਾ ਬਟ ਐਂਡ ਆਫ ਦਾ ਡੇ ਜਿਹੜੀ ਸੇਵਿੰਗ ਹੋਊਗੀ ਉਸ ਇੰਡੀਵਿਜੂਅਲ ਨੂੰ ਉਹ ਲਗਭਗ ਸੇਮ ਹੋਊਗੀ ਜੋ $11 ਤੇ ਜਾਂ $12 ਤੇ ਉਹ ਕਰ ਪਾ ਰਿਹਾ I will repeat the same thing that I said earlier is that there is enough evidence that where minimum wage has been increased, the money has come back into the economy and small businesses have profited because of it. There is proof, there is evidence. It has happened before and it will happen. Because economy or economics, it's not as simplistic as ke odi wage vadati the business challe gaya. Aime nahi hunda. There's a lot of money circulating in the economy, right? So jada ਉਹਨਾਂ ਦੀ spending power ਵੀ ਵਧ ਰਹੀ ਹੈ they will spend money at the same business so ਤੁਸੀਂ even ਜੇ burger ਆ ਦੋ 5 cent ਵਧਾ ਦੋਗੇ you will cover the costs in some way so I don't agree with that it's a myth like I said before I'm repeating the same thing over and over again it's a myth and I believe strongly because mere bhi parents small business they depend karte hain and I know and actually a lot of my family apne zyada immigrant family de tusi kya tusi bhi small business run karde ho ਸਾਡੇ family ਦੇ ਵਿੱਚ close family ਸਾਰੇ small business owners ਹੈ and all of us are agreeing with this fact that it's okay to increase ਹਲੇ ਤੱਕ $1 ਹੀ ਵਧਿਆ ਨਾ I understand the economy is really bad in Alberta right now so ਹਜੇ NDP ਨੇ ਐਵੇਂ ਨਹੀਂ ਕੀਤਾ ਕਿ 15 ਤੇ ਲੈ ਗਈ right away so they're thinking about it slowly we're moving to that but no it does not impact small business so much that it's going to hurt small business. In fact, it helps small business in the long run, and there is proof for that. You can find it in all the states that it has increased in the United States of America. अगला क्वेश्चन मैं ਤੁਹਾਨੂੰ ਇਕਨੋਮੀ ਡਾਈਵਰਸਿਫਾਈ ਕਰਨ ਬਾਰੇ ਪੁੱਛੂੰਗਾ ਕੀ ਪਲਾਨਸ ਨੇ ਐਨਡੀਪੀ ਪਾਰਟੀ ਦੇ ਇਕਨੋਮੀ ਨੂੰ ਡਾਈਵਰਸਿਫਾਈ ਕਰਨ ਬਾਰੇ For economic diversification, ਪਹਿਲਾਂ ਤਾਂ ਜਿਹੜੀ 1.5 billion ਜਿਹੜੀ ਇਹਨਾਂ ਨੇ announce ਕੀਤੀ ਹੈ throne speech I will read it off here because I have the figures right in front of me. There's 1.5 billion of venture capital to support small and medium-sized businesses. So funding available is small to medium-sized businesses. ਜੇ ਤੁਹਾਡੇ ਕੋਲ ਕੋਈ idea ਹੈ ਜਿਹੜਾ ਤੁਹਾਨੂੰ ਲੱਗਦਾ ਹੈ ਕਿ
ਇਹ ਆਈਡੀਆ ਕੰਮ ਕਰ ਸਕਦਾ, ਗਵਰਨਮੈਂਟ ਇਜ਼ ਰੈਡੀ ਟੂ ਅਸਿਸਟ ਯੂ, there's funding. ਸੋ ਅਸੀਂ ਯੂ ਕੈਨ ਗੋ ਟਾਕ ਟੂ MLA ਕਿ ਕਿਵੇਂ ਇਹ ਫੰਡਿੰਗ ਮਿਲ ਸਕਦੀ ਹੈ, ਤੁਹਾਡੇ ਕੋਲ ਕੀ ਆਈਡੀਆ ਹੈ, ਉਹਨੂੰ ਕਿਵੇਂ ਆਪਾਂ ਡਿਵੈਲਪ ਕਰ ਸਕਦੇ ਹਾਂ, ਉਹ ਸਾਰਾ ਅਸੀਂ ਗਵਰਨਮੈਂਟ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੀ ਹੈ. So we're making that funding available to you. So that is one way. And of course ਜਿਹੜੇ upgraders ਜਿਹੜੇ ਲੱਗ ਜਾਣੇ ਚਾਹੀਦੇ ਸੀ ਇੱਥੇ ਅਲਬਰਟਾ ਦੇ ਵਿੱਚ, ਜਿਹੜੇ ਪ੍ਰੋਡਕਟਸ ਕਰੂਡ ਤੋਂ ਬਣਦੇ ਆਪਣਾ ਜੈਟ ਫਿਊਲ ਹੋ ਗਿਆ, ਪੈਟਰੋਲ ਹੋ ਗਿਆ, ਡੀਜ਼ਲ ਹੋ ਗਿਆ, ਪੈਟਰੋਲੀਅਮ ਜੈਲੀ ਹੋ ਗਈ, ਕੈਰੋਸੀਨ ਹੋ ਗਿਆ, ਪਲਾਸਟਿਕਸ ਹੋ ਗਈ, ਠਾਰ, ਇੱਥੋਂ ਤੱਕ ਕਿ ਅਲਬਰਟਾ ਦੇ ਵਿੱਚ ਇੰਨਾ ਕਰੂਡ ਹੋਣ ਦੇ ਬਾਵਜੂਦ ਅਸੀਂ ਜਿਹੜੀ ਸੜਕਾਂ ਨੂੰ ਲੁੱਕ ਪਾਉਂਦੇ ਆ ਉਹ ਵੀ ਇੰਪੋਰਟ ਕਰਦੇ ਆ. ਕੈਨੇਡਾ ਦੇ ਵਿੱਚ ਇੰਨਾ ਕਰੂਡ ਹੋਣ ਦੇ ਬਾਵਜੂਦ ਸਾਡਾ ਜਿਹੜਾ ਤੇਲ ਆਉਂਦਾ ਹੈ, ਜਿਹੜਾ ਇੱਥੇ ਕਰੂਡ ਆਉਂਦਾ ਹੈ, ਨਾਈਜੀਰੀਆ ਤੋਂ ਆਉਂਦਾ ਹੈ, ਸਾਊਦੀ ਅਰੇਬੀਆ ਤੋਂ ਆਉਂਦਾ ਹੈ. We get about 600,000 of barrels from Saudi Arabia and Nigeria. ਸਾਡੇ ਅਸੀਂ ਅਲਬਰਟਾ ਦੇ ਵਿੱਚ ਇੰਨਾ ਕਰੂਡ ਹੈਗਾ ਆਪਣਾ, ਤੇ ਕੰਜ਼ਰਵੇਟਿਵ ਤੇ ਆਪਣੇ ਫੈਡਰਲ ਤੇ ਆਪਣੇ ਕੰਜ਼ਰਵੇਟਿਵਸ ਬੈਠੇ ਸੀ, ਪ੍ਰੋਵਿੰਸ਼ੀਅਲ ਤੇ ਆਪਣੇ ਕੰਜ਼ਰਵੇਟਿਵ ਬੈਠੇ ਸੀ, ਤੇ ਆਪਾਂ ਇੱਕ ਪਾਈਪਲਾਈਨ ਨਹੀਂ ਕੱਢ ਸਕੇ ਕੈਨੇਡਾ ਚੋਂ ਸਾਰਾ ਟਾਈਮ. ਹੁਣ ਐਨਰਜੀ ਈਸਟ ਤੇ ਅਸੀਂ NDP ਦਾ ਜ਼ੋਰ ਇਸੇ ਲਈ ਲੱਗਿਆ ਹੋਇਆ ਕਿ ਐਨਰਜੀ ਈਸਟ ਦੀ ਪਾਈਪਲਾਈਨ ਨਿਕਲ ਜਵੇ ਤਾਂ that will benefit Alberta, that will benefit Canada. Ontario is on board, ਹਜੇ Quebec board ਤੇ ਨਹੀਂ ਹੈਗਾ, but we're working on it. ਤੇ BC ਨੂੰ already ਰੇਚਲ ਨਾਟਨੀ, ਪ੍ਰੀਮੀਅਰ ਰੇਚਲ ਨਾਟਨੀ ਨੇ ਕਿਹਾ ਹੈ BC ਨੂੰ ਕਿ ਅਸੀਂ ਤੁਹਾਡੇ ਤੋਂ ਪਾਵਰ ਖਰੀਦਣੀ ਨਹੀਂ ਜੇ ਤੁਸੀਂ ਸਾਨੂੰ ਪਾਈਪਲਾਈਨ ਨਹੀਂ ਦਿੰਦੇ. So we're working really hard to get that oil and gas sector going as well. And in addition to that, we're also providing funding to small businesses, medium businesses, to come up with new ideas, because government is ਜਿਹੜੀ ਉਹ business ਨਹੀਂ ਕਰਦੀ. It's free market, right? Government business ਨਹੀਂ ਕਰਦੀ, government ਸਿਰਫ assist ਕਰ ਸਕਦੀ ਹੈ ਕਿ we can help you start your business, we can invest in your business, we can get you going. So platform provide kar sakdi hai. So we're not in the business of doing business, we're here to help new people, entrepreneurs who have ideas, and that's how we're planning to do it. ਰੂਪ ਰਾਜ ਜੀ, ਮੈਂ ਕੈਲਗਰੀ ਗ੍ਰੀਨਵੇ ਦੀ ਗੱਲ ਕਰਨਾ ਚਾਹੂੰਗਾ. ਤੁਸੀਂ ਡੋਰ ਨੌਕਿੰਗ ਕਰ ਰਹੇ ਹੋਗੇ, ਕਿਹੜੇ ਮੇਜਰ ਇਸ਼ੂਸ ਨੇ ਜਿਹੜੇ ਕੈਲਗਰੀ ਗ੍ਰੀਨਵੇ ਦੇ ਰੈਜ਼ੀਡੈਂਟ ਤੁਹਾਡੇ ਨਾਲ ਡਿਸਕਸ ਕਰਦੇ ਨੇ? ਜੀ, ਮੇਜਰ ਇਸ਼ੂਸ ਵਿਲ ਬੀ ਹੈਲਥ ਕੇਅਰ. ਇੱਕ ਤਾਂ ਆਪਣੇ ਕਿਉਂਕਿ ਆਪਣੀ ਫੈਮਲੀਜ਼, ਲੋਟ ਆਫ ਇਮੀਗ੍ਰੈਂਟ ਫੈਮਲੀਜ਼, ਦੇ ਹੈਵ देयर ਸੀਨੀਅਰਸ ਵਿਦ them, ਤੇ ਬੱਚੇ ਵੀ ਛੋਟੇ ਆਪਣੇ ਫੈਮਲੀਜ਼ ਦੇ ਵਿੱਚ ਬਹੁਤ ਹੁੰਦੇ ਆ, ਸੋ ਸਕੂਲਸ. ਐਂਡ ਕਈ ਮਾਵਾਂ ਮੇਰੇ ਕੋਲ ਹੁਣ ਡੋਰ ਤੇ ਆ ਕੇ, I've had 3 mothers so far ਜੋ they come to the door, conversation ਹੁੰਦੀ ਹੈ, ਤੇ conversation ਦੇ ਬਾਅਦ they start crying. Drugs is a huge issue in our families here in this area. So these are the major concerns that I am just hearing at the door. And another thing I'm hearing is ਜਿਹੜੇ ਸਾਡੇ ਇੱਥੇ ਪਹਿਲਾ MLA Manmeet Puller ਸੀ, tragically, unfortunately, this by-election is only happening because he passed away. And we're going into these elections, going into these polls with a heavy heart. So that is what I'm hearing at the doors, ਕਿ ਅਸੀਂ ਮਨਮੀਤ ਭੁੱਲਰ ਨੂੰ ਵੋਟ ਪਾਉਂਦੇ ਹੁੰਦੇ ਸੀ, ਪਾਰਟੀ ਨੂੰ ਨਹੀਂ ਸੀ ਵੋਟ ਪਾਉਂਦੇ. So they need someone who is a local representative, ਕੋਈ ਜੋ ਮਨਮੀਤ ਭੁੱਲਰ ਦੀ ਲੈਗੇਸੀ ਨੂੰ ਅੱਗੇ ਲੈ ਕੇ ਜਾ ਸਕੇ, ਜੋ ਮਨਮੀਤ ਭੁੱਲਰ ਜਿਹੋ ਜਿਹੇ ਕੰਮ ਕਰ ਰਹੇ ਸੀ ਉਹ ਜਿਹੇ ਕੰਮ ਅੱਗੇ ਵਧਾ ਸਕੇ. So that's what people here are looking for, and that's what I'm hearing at the doors, and that's why I am glad I'm running for NDP, because healthcare, education, social services, this is what our strength is, and we want to keep money in these main services ਜਿਹੜੀ ਕਿ ਜਿਵੇਂ ਅੱਗੇ ਵੀ ਕਿਹਾ ਸੀ ਜੇ ਕਿ backbone ਹੈ Canada ਦੀ, backbone ਹੈ Alberta ਦੀ, ਤੇ ਅਸੀਂ ਇਹਨਾਂ ਨੂੰ strong ਰੱਖਣਾ ਚਾਹੁੰਦੇ ਹਾਂ, while at the same time we're working for job creation, we're working to diversify the economy, we're working to invest in infrastructure. While we do all of those things, we need to keep our social services strong, and that's exactly why I'm running here in Calgary Greenway and for the NDP. ਮੈਂ ਰੂਪ ਰਾਏ ਜੀ ਹੋਰ ਵੀ ਕੈਂਡੀਡੇਟਸ ਨਾਲ ਇੰਟਰਵਿਊ ਕੀਤੀ ਸੀ, ਇਕਨੋਮੀ ਦਾ ਵੀ ਕੰਸਰਨ ਉਹਨਾਂ ਦੱਸਿਆ ਕਿ ਕੈਲਗਰੀ ਗ੍ਰੀਨਵੇ ਦੇ ਨਿਵਾਸੀ ਕਾਫੀ ਜ਼ਿਆਦਾ ਕੰਸਰਨ ਨੇ. ਜੇ ਅਸੀਂ ਇਕਨੋਮੀ ਦੀ ਗੱਲ ਕਰੀਏ ਤੇ ਲਗਭਗ 19,600 ਜੌਬ ਲਾਸ ਹੋ ਚੁੱਕੀਆਂ ਨੇ ਅਲਬਰਟਾ ਵਿੱਚ 2015 ਚ, which is worse than 2009 but better than 1980s. ਤੇ NDP ਪਾਰਟੀ ਕੀ ਕਰਨ ਰਹੀ ਆ ਕਿ ਵਾਪਸ ਜੌਬ ਕ੍ਰੀਏਟ ਹੋ ਸਕਣ, ਈਵਨ ਦੋ ਕਿ ਵੀ ਆਲ ਨੋ ਕਿ ਆਇਲ ਪ੍ਰਾਈਸ ਦੇ ਘੱਟ ਹੋਣ ਨਾਲ ਇੱਕ ਵੱਡਾ ਲਾਸ ਅਲਬਰਟਾ ਨੂੰ ਸਹਿਣਾ ਪੈ ਰਿਹਾ ਹੈ, ਜਿਹਦਾ ਕਿ NDP ਪਾਰਟੀ ਦਾ ਕੋਈ ਉਹਦੇ ਵਿੱਚ ਕਸੂਰ ਨਹੀਂ ਹੈਗਾ, ਪਰ ਸਟਿਲ ਜੌਬ ਕ੍ਰੀਏਸ਼ਨ ਵਾਸਤੇ NDP ਪਾਰਟੀ ਕੀ ਕਰਨ ਰਹੀ ਹੈ? ਜੀ, ਥੈਂਕ ਯੂ. ਆਈ ਅਪਰੀਸ਼ੀਏਟ ਦ ਫੈਕਟ ਤੁਸੀਂ ਕਿਹਾ ਹੈ ਕਿ NDP ਦੀ ਕੋਈ ਗਲਤੀ ਨਹੀਂ ਹੈ ਕਿ ਆਇਲ ਪ੍ਰਾਈਸ ਨੀਚੇ ਗਿਆ, ਇਹਦੇ ਵਿੱਚ NDP ਦੀ ਕੋਈ ਫਾਲਟ ਨਹੀਂ ਹੈ. ਪਿਛਲੇ 44 ਸਾਲ ਦੇ ਵਿੱਚ ਆਪਾਂ ਹੈਰੀਟੇਜ ਫੰਡ ਉਹਦੇ ਵਿੱਚ ਕੋਈ ਪੈਸਾ ਜਮ੍ਹਾਂ ਨਹੀਂ ਕੀਤਾ, ਆਪਾਂ ਇਕਨੋਮੀ ਡਿਵਰਸਿਫਾਈ ਨਹੀਂ ਕੀਤੀ, ਆਪਾਂ ਆਇਲ ਪ੍ਰਾਈਸ ਤੇ ਹੀ ਡਿਪੈਂਡੈਂਟ ਰਹੇ ਹਾਂ, ਉਹਦਾ ਬੂਮ ਐਂਡ ਬਸਟ ਸਾਈਕਲ ਦੇ ਵਿੱਚ ਹੀ ਫਸੇ ਰਹੇ ਹਾਂ. ਜਦੋਂ ਆਇਲ ਪ੍ਰਾਈਸ ਡਿੱਗ ਜਾਂਦਾ ਹੈ ਸਾਡੀ ਇਕਨੋਮੀ ਡਿੱਗ ਜਾਂਦੀ ਹੈ, ਜਦੋਂ ਆਇਲ ਪ੍ਰਾਈਸ ਉੱਪਰ ਆ ਜਾਂਦਾ ਆਪਾਂ ਖੁਸ਼ ਹੋ ਜਾਂਦੇ ਹਾਂ.
ਆਪਾਂ ਆਇਲ ਜਿਹੜਾ ਕਰੂਡ ਹੈ ਉਹਨੂੰ ਵੈਲਿਊ ਐਡੀਸ਼ਨ ਵੀ ਨਹੀਂ ਕੀਤੀ, ਉਹਦੀ ਉੱਥੇ ਕੋਈ ਅਪਗ੍ਰੇਡ ਨਹੀਂ ਕੀਤੇ, ਆਪਾਂ ਕਰੂਡ ਹੀ ਵੇਚੀ ਜਾਂਦੇ ਆ, ਉਹਨੂੰ ਅਪਗ੍ਰੇਡ ਕਰਕੇ ਕੁਝ ਉਹਦਾ ਪ੍ਰੋਡਕਟ ਬਣਾ ਕੇ, ਜਿਵੇਂ ਈਸਟ ਇੰਡੀਆ ਕੰਪਨੀ ਕਰਦੀ ਸੀ ਇੰਡੀਆ ਦੇ ਵਿੱਚ, ਕਾਟਨ ਲੈ ਜਾਂਦੀ ਸੀ ਇੰਡੀਆ ਤੋਂ ਬਾਹਰ ਤੇ ਉੱਥੋਂ ਕੱਪੜੇ ਬਣਾ ਕੇ ਵਾਪਸ ਇੰਡੀਆ ਵੇਚਦੀ ਸੀ 800% ਇੰਟਰਸਟ ਤੇ ਉਹਦੇ ਨਾਲ ਉਵੇਂ ਆਪਾਂ ਇੱਥੇ ਪੀਸੀ ਗਵਰਨਮੈਂਟ ਕਰਦੀ ਰਹੀ ਹੈ, ਕਰੂਡ ਵੇਚੀ ਗਈ ਹੈ ਤੇ ਵਾਪਸ ਜਿਹੜੇ ਪ੍ਰੋਡਕਟ ਵੈਲਿਊ ਐਡ ਹੋ ਕੇ ਫਿਰ ਖਰੀਦੀ ਗਈ ਹੈ। ਸੋ ਉਹਦੇ that should not have happened। ਇੱਥੇ ਡਾਇਵਰਸਿਫਾਈ ਹੋਣੀ ਚਾਹੀਦੀ ਸੀ ਇਕਨੋਮੀ, ਇੱਥੇ ਜਿਹੜੇ ਆਪਣੇ ਕਰੂਡ ਹੈ ਉਹਨੂੰ ਵੈਲਿਊ ਐਡੀਸ਼ਨ ਕਰਕੇ ਉਹਦੇ ਪ੍ਰੋਡਕਟ ਬਣਾ ਕੇ ਫਿਰ ਉਹਨੂੰ ਤੁਸੀਂ ਅੱਗੇ ਵੇਚੋ, ਤੁਹਾਡੇ ਕੋਲ ਪ੍ਰੋਫਿਟ ਬਣੇ, ਤੁਹਾਡੇ ਕੋਲ ਕੁਝ ਪੈਸਾ ਬਣੇ। ਬਟ ਐਟ ਦ ਸੇਮ ਟਾਈਮ ਤੁਸੀਂ ਪੁੱਛਿਆ ਕਿ ਜੌਬ ਕ੍ਰੀਏਸ਼ਨ ਐਨਡੀਪੀ ਕੀ ਕਰ ਰਹੀ ਹੈ, ਜਿਹੜੀ 2/3 ਜੌਬ ਹੁੰਦੀਆਂ ਨੇ ਆਪਣੀ ਇਕਨੋਮੀ ਦੇ ਵਿੱਚ, ਉਹ ਸਮਾਲ ਬਿਜ਼ਨੈਸਸ ਕ੍ਰੀਏਟ ਕਰਦੇ ਆ, 2/3 ਐਟ ਲੀਸਟ 2/3। ਸੋ ਸਮਾਲ ਬਿਜ਼ਨੈਸਸ ਕ੍ਰੀਏਟ ਕਰਦੇ ਆ, ਜਿਵੇਂ ਪਹਿਲਾਂ ਵੀ ਦੱਸਿਆ ਸੀ, we're providing $1.5 billion 1.5 billion to small businesses। ਅਸੀਂ ਫੰਡ ਕਰਨਾ ਚਾਹੁੰਦੇ ਹਾਂ ਉਹਨਾਂ ਨੂੰ, ਅਸੀਂ ਉਹਨਾਂ ਨੂੰ ਆਈਡੀਆ ਦੇਣਾ ਚਾਹੁੰਦੇ ਹਾਂ ਅਸੀਂ ਕਿ ਤੁਸੀਂ ਉਹਨਾਂ ਤੋਂ ਆਈਡੀਆ ਲੈਣਾ ਚਾਹੁੰਦੇ ਹਾਂ ਕਿ ਉਹ ਕੀ ਬਿਜ਼ਨਸ ਕਰਨਾ ਚਾਹੁੰਦੇ ਨੇ। ਸੋ ਜੋ ਬਿਜ਼ਨਸ ਆਈਡੀਆ ਸਾਡੇ ਕੋਲ ਆਉਣਗੇ ਤੇ ਜਿਹੜੇ ਬਿਜ਼ਨਸ ਆਈਡੀਆ ਸਾਨੂੰ ਲੱਗਦੇ ਆ ਕਿ ਵਾਇਬਲ ਆਈਡੀਆਜ਼ ਨੇ, ਉਹਨਾਂ ਆਈਡੀਆਜ਼ ਨੂੰ we want to support them, we want to support the small businesses in this province, and that's what we're trying to do, or that's how we're trying to help create jobs। रूप राय जी, रॉयल्टी रिव्यू भी एक मेजर न्यूज़ बनया रहा लगभग 1 साल दे कोल। 1 साल तो बाद अप्रोक्सीमेट 10 मंथ्स और 9 मंथ तो बाद एनडीपी पार्टी ने रॉयल्टी रिव्यू किया, जिहदे विच कुछ खास मेजर चेंजेस नहीं किए गए, पर उस टाइम विच जो ऑयल कंपनीज थी उन्होंने इन्वेस्टमेंट रोकती या फिर इन्वेस्टमेंट दूजे प्रोविंसेस वाल दूजे प्रोविंस करना शुरू करती। रॉयल्टी रिव्यू के बारे तुसीं अपने विचार जरूर मेरे नाल साझे करो जी। ਪਹਿਲੀ ਗੱਲ ਜੀ, ਜਿਵੇਂ ਤੁਸੀਂ ਕਿਹਾ ਕਿ ਰਾਇਲਟੀ ਰਿਵਿਊ ਕਰਕੇ ਜਿਹੜੀਆਂ ਕੰਪਨੀਆਂ ਨੇ ਉਹ ਬਿਜ਼ਨਸ ਕਿਤੇ ਹੋਰ ਲੈ ਗਈਆਂ, ਗਲਤ ਹੈ। ਸੋ ਇਹ ਵੀ ਕਿਹਾ ਕਿ ਜਿਹੜੀਆਂ ਕੰਪਨੀਆਂ ਹੈ, ਆਇਲ ਐਂਡ ਗੈਸ ਕੰਪਨੀਆਂ ਇੱਥੇ ਇਨਵੈਸਟਮੈਂਟ ਨਹੀਂ ਕਰ ਰਹੀਆਂ ਬਿਕਾਜ਼ ਆਫ ਰਾਇਲਟੀ ਰਿਵਿਊ, ਫੀਅਰ ਆਫ ਰਾਇਲਟੀ ਰਿਵਿਊ, ਇਹ ਵੀ ਗਲਤ ਇਨਫੋਰਮੇਸ਼ਨ ਹੈ, ਇਹ ਮਿਥ ਹੈ। ਸੋ ਇਹਨੂੰ ਮੈਂ ਇਸ ਤਰ੍ਹਾਂ ਕੰਟੈਸਟ ਕਰਨਾ ਚਾਹੁੰਦੀ ਹਾਂ ਕਿ ਰਾਇਲਟੀ ਰਿਵਿਊ ਹੁੰਦਾ ਕੀ ਹੈ, ਰਾਇਲਟੀ ਰਿਵਿਊ ਹੈ ਕੀ, ਇੱਕ ਜਿਵੇਂ ਘਰ ਲੈ ਲਓ, ਇੱਕ ਇਮੇਜਿਨ ਕਰ ਲਓ ਕਿ ਘਰ ਹੈ, ਤੁਸੀਂ ਉਹਨੂੰ ਰੈਂਟ ਕੀਤਾ ਤੇ ਉਹਦੇ ਤੁਸੀਂ ਰੈਂਟ ਲੈ ਰਹੇ ਹੋ, ਪਰ ਉਹਦੇ ਨਾਲ 1-2 ਘਰ ਹੋਰ ਨੇ, ਉਹ ਵੀ ਰੈਂਟ ਲੈ ਰਹੇ ਨੇ, ਪਰ ਉਹ ਆਪਣਾ ਰੈਂਟ ਵਧਾ ਰਹੇ ਨੇ ਜਾਂ ਡਿਫਰੈਂਟ ਹੋ ਰਿਹਾ ਉਹਨਾਂ ਦਾ। ਬਟ ਐਟ ਦ ਸੇਮ ਟਾਈਮ ਤੁਸੀਂ ਆਪ ਦਾ ਘਰ ਹੈ, ਉਹ $100 ਤੇ ਲਾਇਆ ਸੀ, ਤੁਸੀਂ 10 ਸਾਲ ਵੀ ਬਾਅਦ ਵੀ ਉਹ $100 ਤੇ ਹੀ ਹੈ, ਤੁਸੀਂ ਉਹਨੂੰ ਰਿਵਿਊ ਹੀ ਨਹੀਂ ਕਰ ਰਹੇ ਕਿ ਮਾਰਕੀਟ ਦੇ ਵਿੱਚ ਹੋ ਕੀ ਰਿਹਾ, ਮਾਰਕੀਟ ਵੈਲਿਊ ਕੀ ਹੈ, ਕੁਝ ਚੇਂਜ ਆ ਰਹੀ ਹੈ ਕਿ ਨਹੀਂ ਆ ਰਹੀ, ਤੁਸੀਂ ਉਹਨੂੰ ਰਿਵਿਊ ਨਹੀਂ ਕਰ ਰਹੇ। ਸੋ ਜਦੋਂ ਐਨਡੀਪੀ ਨੇ ਆਪਣੀ ਕੰਟੈਸਟ ਕੀਤੀ ਸੀ, ਜਦੋਂ ਪਿਛਲੀ ਵਾਰੀ ਇਲੈਕਸ਼ਨ ਦੇ ਵਿੱਚ, ਉਹਨਾਂ ਦੇ ਪਲੇਟਫਾਰਮ ਵਿੱਚ ਸੀਗਾ ਕਿ ਜੇ ਅਸੀਂ ਪਾਵਰ ਚਾਹੁੰਦੇ ਹਾਂ, ਅਸੀਂ ਇਸ ਨੂੰ ਰਿਵਿਊ ਕਰਾਂਗੇ ਕਿ ਇੱਥੇ ਜਿਹੜੀ ਰਾਇਲਟੀਜ਼ ਆ ਉਹਨੂੰ ਵਧਾਉਣਾ ਚਾਹੀਦਾ ਕਿ ਨਹੀਂ ਚਾਹੀਦਾ, ਕਿ ਇਹਦਾ ਸਟਰਕਚਰ ਚੇਂਜ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ। So once they came into power, ਨਾਲ ਹੀ coincidence ਇਹ ਵੀ ਹੋਇਆ ਕਿ oil price ਡਿੱਗ ਗਿਆ, ਇਹ coincidence ਸੀ, ਇਹ ਐਨਡੀਪੀ ਨੇ ਨਹੀਂ ਪ੍ਰਾਈਸ ਸੁੱਟਿਆ, ਸੋ coincidence ਹੀ oil price ਵੀ ਡਿੱਗ ਪਿਆ। So but they had to do a royalty review ਕਿਉਂਕਿ ਅਸੀਂ ਪ੍ਰੋਮਿਸ ਕੀਤਾ ਸੀ, ਆਪਣੀਆਂ ਪ੍ਰੋਮਿਸਸ ਪੂਰੀਆਂ ਕੀਤੀਆਂ। ਸੋ ਰਾਇਲਟੀ ਰਿਵਿਊ ਹੋਇਆ ਤੇ ਰਾਇਲਟੀ ਰਿਵਿਊ ਦੇ ਵਿੱਚ ਇਹ ਵੀ ਆਇਆ ਕਿ ਕੋਈ ਚੇਂਜਸ ਨਹੀਂ ਹੋਣਗੀਆਂ, ਖਾਸ ਕੋਈ ਚੇਂਜਸ ਨਹੀਂ ਹੋਣਗੀਆਂ ਬਿਕਾਜ਼ ਐਵਰੀਥਿੰਗ ਇਜ਼ ਓਕੇ ਐਂਡ ਐਨਡੀਪੀ ਐਕਸੈਪਟਡ ਦੈਟ ਪਰਫੈਕਟਲੀ ਫਾਈਨ। ਬਟ ਇਹ ਕਹਿਣਾ ਕਿ because of royalty review business ਕਿਤੇ ਹੋਰ ਚਲੇ ਗਏ, that's absolutely wrong because ਜਿਹੜੇ business owner ਹੈ, oil and gas companies ਹੈ, ਉਹ ਇੰਨੀਆਂ fickle minded ਨਹੀਂ ਹੈ। and ਨਾਲੇ ਜਦੋਂ royalty review ਹੋਇਆ ਸੀ, ਉਦੋਂ ਸਾਡੇ ਨਾਲ Canadian Association of Petroleum Producers, they were with us, they were standing besides us। Petroleum producers ਸਾਡੇ ਨਾਲ ਖੜੇ ਆ, ਸੋ ਬਾਹਰੋਂ ਆ ਕੇ ਕੋਈ ਕਹਿ ਦੇਵੇ ਕਿ oil and gas industry ਭੱਜ ਗਈ ਜੀ, it doesn't make sense, they're not so fickle minded। ਜਦੋਂ ਇਨਵੈਸਟਮੈਂਟ ਰੁਕਦੀ ਹੈ, ਉਹ ਇਸ ਕਰਕੇ ਰੁਕਦੀ ਹੈ ਕਿ ਤੁਹਾਨੂੰ ਰਿਟਰਨ ਆਫ ਇਨਵੈਸਟਮੈਂਟ ਮਿਲੂਗੀ ਕਿ ਨਹੀਂ। ਜੋ ਆਇਲ ਪ੍ਰਾਈਸ ਹੀ ਤੁਹਾਡਾ $28 ਤੇ ਡਿੱਗਿਆ ਪਿਆ, ਤਾਂ ਕਿਵੇਂ ਕੰਪਨੀਆਂ ਇਨਵੈਸਟ ਕਰ ਦੇਣਗੀਆਂ। ਤੁਸੀਂ ਤਾਂ ਕਹੋ ਕਿ ਜਿਹੜਾ ਰਾਇਲਟੀ ਰਿਵਿਊ ਨੇ ਇੰਪੈਕਟ ਕਰਤਾ ਇਹਨੂੰ ਇਨਵੈਸਟਮੈਂਟਸ ਨੂੰ, ਕਿ ਜੇ ਜਦੋਂ ਐਨਡੀਪੀ ਨੇ ਕਹਿਤਾ ਕਿ ਜੀ ਨਹੀਂ ਅਸੀਂ ਚੇਂਜਸ ਕੋਈ ਨਹੀਂ ਕਰਨੀਆਂ, ਉਸ ਤੋਂ ਬਾਅਦ ਇਨਵੈਸਟਮੈਂਟ ਥੋੜੀ ਵਧਣ ਲੱਗ ਜੇ, ਨਹੀਂ ਵਧੀ, ਕੋਈ ਫਰਕ ਨਹੀਂ ਪਿਆ। ਕਿਉਂ ਨਹੀਂ ਪਿਆ? ਕਿਉਂਕਿ ਆਇਲ ਪ੍ਰਾਈਸਿਸ ਹੈ ਜਿਹੜੀਆਂ ਉਹ ਡਾਊਨ ਸੀਗੀਆਂ। ਜਦੋਂ ਕੋਈ ਬਿਜ਼ਨਸ ਇਨਵੈਸਟ ਕਿਤੇ ਕਰਦਾ ਹੈ, ਉਹ ਦੇਖਦੇ ਆ ਕਿ ਮਾਰਕੀਟ ਓਪਰਚੁਨਿਟੀ ਕੀ ਹੈ, ਮਾਰਕੀਟ ਸਾਈਜ਼ ਕੀ ਹੈ, ਐਗਜ਼ਿਸਟਿੰਗ ਇਨਫਰਾਸਟ੍ਰਕਚਰ ਕੀ ਹੈ ਉਸ ਜਗ੍ਹਾ ਦਾ, ਐਗਜ਼ਿਸਟਿੰਗ ਵਰਕਫੋਰਸ ਹੈ ਜਿਹੜੀ ਸਕਿਲਡ ਵਰਕਫੋਰਸ ਉਸ ਜਗ੍ਹਾ ਤੇ ਹੈ ਕਿ ਨਹੀਂ ਹੈ। Those are the factors that matter most। So business ਨੂੰ ਤੁਸੀਂ ਇੰਨਾ
ਉਹਨੂੰ ਬਿਜ਼ਨਸ ਓਨਰਸ ਨੂੰ ਜਾਂ oil and gas companies ਨੂੰ ਇੰਨਾ simplistically present ਕੀਤਾ ਜਾਂਦਾ ਹੈ ਕਿ royalty review ਤੋਂ ਡਰ ਕੇ ਜੀ ਭੱਜ ਗਏ, but that's not the factor people look at. ਉਹਨਾਂ ਨੇ ਦੇਖਣਾ ਹੁੰਦਾ ਕਿ ਇੱਥੋਂ ਸਾਨੂੰ ਪੈਸਾ ਬਣੂਗਾ ਕਿ ਨਹੀਂ ਬਣੂਗਾ। ਜੇ oil price ਹੀ ਇੰਨਾ ਥੱਲੇ ਹੈ ਕਿਵੇਂ ਇਨਵੈਸਟਮੈਂਟ ਹੋਊਗੀ, ਤੇ ਨਾਲੇ ਇਨਵੈਸਟਮੈਂਟ ਲੈ ਕੇ ਜਾਣਗੇ ਵੀ ਕਿੱਥੇ? ਵਿਦਿਨ ਕੈਨੇਡਾ ਕਿਹੜੀ ਜਗ੍ਹਾ ਤੇ ਜਾ ਕੇ? oil and gas ਤਾਂ ਇੱਥੇ ਹੀ ਹੈ ਨਾ, ਅਲਬਰਟਾ ਦੇ ਵਿੱਚ, ਸਸਕੈਚੁਅਨ ਵਿੱਚ ਜਾਣਗੇ? they don't have the infrastructure that we have. So there is no base, there is no logic to that claim at all, and I refute that. ਰੂਪ ਰਾਏ ਜੀ, ਅਖੀਰ ਵਿੱਚ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਤੁਹਾਨੂੰ ਵੋਟ ਕਿਉਂ ਪਾਉਣ? ਜੀ, like I said earlier, ਕਿ ਜਿਵੇਂ ਮੈਂ doors ਤੇ ਜਾਂਦੀ ਹਾਂ, the most of the people that talk to me, ਉਹਨਾਂ ਨੇ really ਇਹ important ਹੈ, crucial ਹੈ ਕਿ health care ਸਾਡਾ maintain ਰਹੇ, ਸਾਡੀ education system maintain ਰਹੇ, ਤੇ ਸਾਡਾ ਜੋ ਸੀਨੀਅਰਸ ਦੀ ਜੋ ਕੇਅਰ ਹੈ ਉਹ ਮੇਨਟੇਨ ਰਹੇ। ਸੋ ਇਹ ਤਿੰਨੋਂ ਜੋ ਕੰਮ ਨੇ ਇਹ ਸਾਡੀ ਪਾਰਟੀ ਕਰ ਰਹੀ ਹੈ, the party I represent. So it is, all those three things are important to us. At the same time, ਜਿਹੜੇ ਯੰਗ ਬੱਚੇ ਆ ਉਹਨਾਂ ਨੂੰ ਜੌਬਸ ਦੀ ਲੋੜ ਹੈ, ਜਿਹੜੇ ਆਪਣੇ ਯੰਗ ਅਡਲਟਸ ਹੈ, ਯੂਨੀਵਰਸਿਟੀ ਦੇ ਬੱਚੇ ਪੜ੍ਹ ਰਹੇ ਆ, ਉਹਨਾਂ ਨੂੰ ਆਪਣੀ ਜਿਹੜੀ ਟਿਊਸ਼ਨ ਹੈ ਉਹ ਨਾ ਵਧੇ, ਉਹਦੀ ਵੀ ਲੋੜ ਹੈ। NDP ਨੇ ਟਿਊਸ਼ਨ ਵੀ ਫ੍ਰੀਜ਼ ਕੀਤੀ ਹੈ ਪੋਸਟ ਸੈਕੰਡਰੀ ਐਜੂਕੇਸ਼ਨ ਦੀ, ਉਹ ਵੀ ਮੈਂ ਇੱਥੇ ਬਹੁਤ ਸੁਣ ਰਹੀ ਹਾਂ ਵੈਸੇ। ਸੋ ਉਹਨਾਂ ਨੂੰ ਜੌਬਸ ਦੀ ਲੋੜ ਹੈ। ਸਮਾਲ ਬਿਜ਼ਨੈਸਿਸ, ਜਿਹੜੇ ਐਂਟਰਪ੍ਰੀਨਿਓਰਸ ਨੇ ਇਸ ਏਰੀਆ ਦੇ ਵਿੱਚ, ਬਹੁਤ ਯੰਗ ਅਡਲਟਸ ਨੇ ਜਿਹੜੇ ਬਿਜ਼ਨਸ ਕਰਨਾ ਚਾਹੁੰਦੇ ਹੈ। So we're here to support them as well. And NDP is the only party ਜਿਹਦੇ ਕੋਲ ਪਲਾਨ ਹੈ। ਵਾਈਲਡ ਰੋਜ਼ ਪਾਰਟੀ, ਉਹਨਾਂ ਕੋਲ ਸ਼ੈਡੋ ਬਜਟ ਵੀ ਨਹੀਂ ਹੈ। ਇਹ ਕਹਿਣਾ ਸੌਖਾ ਹੁੰਦਾ ਕਿ NDP ਆਹ ਗਲਤ ਕਰ ਰਹੀ ਹੈ ਜੀ, ਆਹ ਸਹੀ ਨਹੀਂ ਕਰ ਰਹੀ, ਪਰ ਤੁਹਾਡੇ ਕੋਲ ਆਲਟਰਨੇਟਿਵ ਪਲਾਨ ਕੀ ਹੈ? ਵਾਈਲਡ ਰੋਜ਼ ਕੋਲ ਪਲਾਨ ਹੈ ਕੋਈ? ਜੇ ਪਲਾਨ ਹੈ ਤਾਂ ਦੱਸੋ ਕੀ ਪਲਾਨ, ਕੀ ਠੀਕ ਹੋਣਾ ਚਾਹੀਦਾ? They don't have a shadow budget. ਅਲਬਰਟਾ ਪਾਰਟੀ ਦੇ ਵਿੱਚ ਗ੍ਰੈਗ ਕਲਾਰਕ ਹੈ, ਇਕਲੌਤਾ ਬੰਦਾ ਹੈ, ਉਹਦੇ ਕੋਲ ਸ਼ੈਡੋ ਬਜਟ ਹੈ। ਵਾਈਲਡ ਰੋਜ਼ ਕੋਲ, ਸਾਡੀ ਆਪੋਜੀਸ਼ਨ ਜਿਹੜੀ official opposition ਹੈ, ਉਹਦੇ ਕੋਲ ਸ਼ੈਡੋ ਬਜਟ ਹੀ ਨਹੀਂ ਹੈ। So this is the party that is going to support the people of Calgary Greenway. In addition to that, ਇੱਥੇ ਲੋਕੀ ਭਾਲਦੇ ਆ ਕਿ ਸਾਨੂੰ local representation ਮਿਲੇ, ਇੱਥੇ ਲੋਕੀ ਚਾਹੁੰਦੇ ਆ ਕਿ ਇੱਥੇ ਕੋਈ ਆਵੇ ਜੋ ਉਹਨਾਂ ਦੀ ਗੱਲ ਨੂੰ ਸਮਝੇ ਤੇ ਉਹ ਗੱਲ ਲੈ ਕੇ ਜਾ ਕੇ legislature ਦੇ ਵਿੱਚ ਬੋਲੇ। And I can be that person. I can connect to people. And in addition to that, ਮੈਂ ਹੁਣ ਜਦੋਂ door knocking ਕਰਨ ਜਾਂਦੀ ਹਾਂ, ਮੈਂ ਛੋਟੀਆਂ ਬੱਚੀਆਂ ਦੇ ਨਾਲ ਮਿਲਦੀ ਹਾਂ, 5 ਸਾਲ ਦੀਆਂ, 10 ਸਾਲ ਦੀਆਂ, 12 ਸਾਲ ਦੀਆਂ। They look at me and when I tell them that I'm going to be your next MLA, ਉਹਨਾਂ ਦੀਆਂ ਅੱਖਾਂ ਲਾਈਟ ਅਪ ਹੋ ਜਾਂਦੀਆਂ ਨੇ, ਉਹ ਖੁਸ਼ ਹੋ ਜਾਂਦੀਆਂ ਕਿ ਵਾਓ, ਸਾਡੀ ਵੀ ਕਮਿਊਨਿਟੀ 'ਚ ਕੋਈ ਹੈ, ਕਿ ਕੋਈ ਲੜਕੀ ਹੈ ਜੋ ਅੱਗੇ ਆਈ ਹੈ, ਕੋਈ ਲੜਕੀ ਹੈ ਜੋ ਕੁਝ ਕਰ ਰਹੀ ਹੈ। ਸੋ ਮੈਂ ਚਾਹੁੰਦੀ ਕਿ ਮੈਂ ਆਪਣੀ ਬੱਚੀ ਦੇ ਨਾਲ ਨਾਲ ਉਹਨਾਂ ਸਾਰੇ ਬੱਚਿਆਂ ਲਈ ਵੀ ਰੋਲ ਮਾਡਲ ਬਣਾ, ਤੇ ਆਪਣੀਆਂ ਜੋ ਭੈਣਾਂ ਨੇ, ਆਪਣੀਆਂ ਜੋ ਮਾਵਾਂ ਨੇ, ਉਹਨਾਂ ਦੀ ਵੀ ਜੋ ਕੰਸਰਨ ਹੈ ਉਹਨਾਂ ਨੂੰ ਵੀ ਸਮਝ ਕੇ ਮੈਂ ਅੱਗੇ ਲੈ ਕੇ ਆ ਸਕਾਂ। ਜੋ ਮੇਰੇ ਪਰਸਨਲ ਐਕਸਪੀਰੀਅੰਸ ਹੈ ਉਹਨਾਂ ਨੂੰ ਯੂਜ਼ ਕਰਕੇ ਮੈਂ ਆਪਣੀ ਕਮਿਊਨਿਟੀ ਦੇ ਕਿਸੇ ਕੰਮ ਆ ਸਕਾਂ ਤੇ ਸਮਾਜ ਸੇਵਾ ਕਰ ਸਕਾਂ। ਐਂਡ ਆਈ ਥਿੰਕ I'll be a perfect representative to do that for Calgary Greenway. ਅਖੀਰ ਵਿੱਚ ਰੂਪ ਰਾਏ ਜੀ, ਆਪਣੇ ਫੋਨ ਨੰਬਰ, ਆਪਣੀ ਕੰਟੈਕਟ ਇਨਫੋਰਮੇਸ਼ਨ ਜ਼ਰੂਰ ਸ਼ੇਅਰ ਕਰੋ, ਤੇ ਸਾਡੇ ਕੀ ਵੀ ਦਰਸ਼ਕ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਵਾ ਤਾਂ ਕਿਸ ਨੰਬਰ ਤੇ, ਕਿਸ ਈਮੇਲ ਐਡਰੈਸ ਤੇ, ਜਾਂ ਫਿਰ ਕਿੱਥੇ ਤੁਹਾਨੂੰ ਤੁਹਾਡਾ ਕੈਂਪੇਨ ਆਫਿਸ ਤੇ ਕਿੱਥੇ ਆ ਜਿੱਥੇ ਉਹ ਆ ਕੇ ਤੁਹਾਨੂੰ ਮਿਲ ਸਕਣ? Absolutely. We are located on 68th Street and 16th Avenue. So 2220 68th Street Northeast Calgary. And phone number is 587-351-0316. 587-351-0316. And email is rooprai@albertandp.ca. ਅਖੀਰ ਵਿੱਚ ਰੂਪ ਰਾਏ ਜੀ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਟਾਈਮ ਕੱਢਿਆ, ਅਸੀਂ ਤੁਹਾਡੇ ਆਭਾਰੀ ਹਾਂ। ਵੀ ਵਿਸ਼ ਯੂ ਗੁੱਡ ਲੱਕ। ਸਾਨੂੰ ਮਾਣ ਹੁੰਦਾ ਹੈ ਜਦੋਂ ਤੁਹਾਡੇ ਵਰਗੀਆਂ ਨੌਜਵਾਨ ਕੁੜੀਆਂ ਅੱਗੇ ਆ ਕੇ ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੀਆਂ ਨੇ। ਵੀ ਵਿਸ਼ ਯੂ ਗੁੱਡ ਲੱਕ ਐਂਡ ਵੀ ਹੋਪ ਟੂ ਮੀਟ ਯੂ ਅਗੇਨ ਆਫਟਰ ਦ ਇਲੈਕਸ਼ਨ। Thank you so very much. I appreciate your time as well. Thank you.